सब्सक्राइब करें न्यूज 89 चैनल को और बेल आइकन दबाना ना भूलें सबसे तेज सबसे पहले खबरें देखने के लिए। धन्यवाद। आज बाद दोपहर मार्गफेड के ब्रांच मैनेजर संतोष सिंह की अगुवाई में राजपुरा की नई अनाज मंडी में एक समारोह का आयोजन किया गया, जिसमें मार्गफेड के एग्जीक्यूटिव डायरेक्टर एएस सेखो, कोऑपरेटिव सोसाइटी के डिप्टी रजिस्ट्रार धर्म आदेश, जिला मैनेजर विशाल कुमार, आरती एसोसिएशन के प्रधान सरदार हरदीप सिंह लाडा सहित भारी संख्या में आरती व शहर के गणमान्य लोगों ने यहां पर शिरकत की। इस समारोह के दौरान मार्गफेड के स्टोर का उद्घाटन राजपुरा के एसडीएम श्री संजीव कुमार ने अपने करकमलों से करने के उपरांत पत्रकारों से बात करते हुए कहा कि सरकार की तरफ से बेरोजगार नौजवानों को रोजगार देने के लिए मार्गफेड की तरफ से उनको स्टोर अलाट करना एक बढ़िया कदम है। इन सरकारी स्टोरों के खुलने के साथ आम लोगों व किसानों को कंपनी का माल सस्ते भाव में मिलेगा। मार्गफेड बहुत बड़ा अदारा है जिसे की कुल 86 प्रोडक्ट्स मार्केट जा रहे हैं एडिबल, 110 बॉटलेट दे इनॉग्रेट किए जा रहे हैं। लड़ी दे पिछे जी छेमा आया इस उपरांत लगातार चलता रहेगा। 440 जेडे स्टोर ने सर राजपुरे च किन्ने खोले जा रहे सर? राजपुरे च 2 खोले जा रहे, जिथे खोले जा रहे अनाज मंडी दे विच ते दूसरा मिनी सेक्टर। सर मिनी सेक्टर वाला कब तक कंप्लीट हो जाएगा? इस मौके पर पत्रकारों से बात करते हुए मार्गफेड के एग्जीक्यूटिव डायरेक्टर एएस सेखो ने बताया कि मार्गफेड पंजाब के अलग अलग शहरों में बने बाजारों में सीधे तौर पर 400 स्टोर खोलने जा रहा है। इसी लड़ी के तहत आज राजपुरा की अनाज मंडी में यह स्टोर खोला गया है। कंपनी के कुल 86 प्रोडक्ट इस समय मार्केट में उपलब्ध है जो इन स्टोरों पर भी मिला करेंगे। उन्होंने बताया कि राजपुरा में दूसरा स्टोर यहां के मिनी सचिवालय में बहुत ही जल्द खुल जाएगा। ਰਹੇਗਾ ਉਹ ਪ੍ਰੋਸੈਸਿੰਗ ਇੰਡਸਟਰੀ ਲਗਾ ਕੇ ਖੇਤੀਬਾੜੀ ਦਾ ਜਿਹੜਾ ਉਤਪਾਦ ਹੈ ਉਹਦੇ 'ਚ ਵੈਲਿਊ ਐਡ ਕਰਕੇ ਪੰਜਾਬ ਵਿੱਚ ਕਿਸਾਨਾਂ ਨੂੰ ਮਾਰਕੀਟਿੰਗ ਵਿੱਚ ਸਹਿਯੋਗ ਕਰ ਰਿਹਾ ਹੈਗਾ। ਮਾਰਕਫੈਡ ਕੋਲ 3 ਕਾਰਖਾਨੇ ਹਨ ਜੋ ਐਡੀਬਲ ਪ੍ਰੋਡਕਟ ਨੂੰ ਪ੍ਰੋਸੈਸ ਕਰਦੇ ਹਨ। ਇੱਕ ਬਨਸਪਤੀ ਐਂਡ ਰਿਫਾਈਨਡ ਆਇਲ ਕਰਨਾ ਹੈ, ਨਵਾਂ ਸ਼ਹਿਰ ਵਿਖੇ ਸਾਡੇ ਕੋਲ ਬਾਸਮਤੀ ਰਾਈਸ ਦਾ ਪਲਾਂਟ ਹੈ ਔਰ ਜਲੰਧਰ ਵਿਖੇ ਸਾਡੇ ਕੋਲ ਜਿਹੜਾ ਹੈ ਰੈਡੀ ਟੂ ਈਟ ਜਿਹੜੇ ਡੱਬਾ ਬੰਦ ਅਤੇ ਹੋਰ ਪਦਾਰਥ ਜਿਹੜੇ ਨੇ ਉਹਨਾਂ ਨੂੰ ਬਣਾਉਣ ਦਾ ਕਾਰਖਾਨਾ ਹੈ। ਮਾਰਕਫੈਡ ਕੋਲ ਇਸ ਵੇਲੇ 86 ਪ੍ਰੋਡਕਟਸ ਜਿਹੜੇ ਹੈਗੇ ਹੈ ਉਹ ਤਿਆਰ ਹਨ, ਜਿਹਦੇ ਤਕਰੀਬਨ ਜਿਹੜੀਆਂ ਘਰੇਲੂ ਲੋੜਾਂ ਜਿਹੜੀਆਂ ਹੈਗੀਆਂ ਉਹ ਸਾਰੀਆਂ ਪੂਰੀਆਂ ਹੁੰਦੀਆਂ ਹਨ। ਇਹ ਉਤਪਾਦ ਲੋਕਾਂ ਵਿੱਚ ਕੁਆਲਿਟੀ ਸਦਕਾ ਬਹੁਤ ਹੀ ਮਨਪਸੰਦ ਸਨ, ਪਰ ਇਹਨਾਂ ਦੀ ਪਹੁੰਚ ਲੋਕਾਂ ਤੱਕ ਜਿਹੜੀ ਸੀਗੀ ਉਹ ਘੱਟ ਸੀਗੀ ਔਰ ਬਹੁਤ ਦੂਰ ਦੂਰ ਤੋਂ ਲੋਕਾਂ ਨੂੰ ਜਾ ਕੇ ਇਹ ਸਟੋਕ ਲੈਣਾ ਪੈਂਦੇ ਸਨ। ਅਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਮਾਰਕਫੈਡ ਨੇ ਹੁਣ 400 ਬੂਥ ਜਿਹੜੇ ਹੈਗੇ ਨੇ ਉਹ ਪਲਾਨ ਕੀਤੇ ਪੰਜਾਬ ਵਿੱਚ, ਜੋ ਵੱਖ ਵੱਖ ਥਾਵਾਂ 'ਤੇ ਲੰਬੇ ਸਮੇਂ 'ਚ ਖੋਲ੍ਹੇ ਜਾਣਗੇ। 110 ਬੂਥ ਜਿਹੜੇ ਹੈਗੇ ਆ ਉਹ ਪਹਿਲੇ ਫੇਸ ਵਿੱਚ ਤਿਆਰ ਕੀਤੇ ਜਾ ਰਹੇ ਹਨ, ਜਿਨ੍ਹਾਂ ਵਿੱਚੋਂ 30 ਬੂਥ ਜਿਹੜੇ ਹੈਗੇ ਨੇ ਉਹ ਆਲਰੇਡੀ ਅਲਾਟ ਕੀਤੇ ਜਾ ਚੁੱਕੇ ਹਨ। ਵੱਖ ਵੱਖ ਐਪਲੀਕੈਂਟ ਜੋ ਅਨਇੰਪਲਾਇਡ ਯੂਥ ਹੈ, ਜੋ ਸਕੀਮ ਬਣਾਈ ਗਈ ਹੈ ਇਹਦੇ ਨਾਲ ਪੰਜਾਬ ਦਾ ਜਿਹੜਾ ਘਰ ਘਰ ਰੁਜ਼ਗਾਰ ਦੇਣ ਦਾ ਇੱਕ ਮੋਟੋ ਹੈ ਉਹਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਹੈ ਕਿ ਇਹ ਬੂਥ ਜਿਹੜੇ ਹਨ ਇਹ ਸਾਰੇ 18 ਤੋਂ 37 ਸਾਲ ਦੇ ਵਿੱਚ ਉਮਰ ਦੇ ਜੋ ਅਨਇੰਪਲਾਇਡ ਯੂਥ ਹਨ, 10+2 ਪਾਸ ਹਨ, ਉਹਨਾਂ ਨੂੰ ਡਰੋਅ ਰਾਹੀਂ ਐਪਲੀਕੇਸ਼ਨਾਂ ਮੰਗ ਕੇ ਡਰੋਅ ਰਾਹੀਂ ਜਿਹੜਾ ਹੈਗਾ ਉਹ ਅਲਾਟ ਕੀਤੇ ਜਾਂਦੇ ਹਨ। ਇਹ ਸਾਡੇ ਟੋਟਲ ਬੂਥਾਂ ਦੀ 110 ਵਿੱਚੋਂ ਇਹ 6ਵਾਂ ਬੂਥ ਹੈ ਜੋ ਅੱਜ ਚਾਲੂ ਕੀਤਾ ਜਾ ਰਿਹਾ ਹੈਗਾ। 110 ਬੂਥ ਜਿਹੜੇ ਨੇ ਉਹ ਅਸੀਂ ਤਕਰੀਬਨ ਅਗਲੇ 1 ਮਹੀਨੇ ਦੇ ਵਿੱਚ ਜਿਹੜੇ ਹੈਗੇ ਨੇ ਉਹ ਚਾਲੂ ਕਰ ਦਿਆਂਗੇ। ਸਰ ਇਹ ਇਹਨਾਂ ਦੇ ਖੁੱਲ੍ਹਣ ਦਾ ਅਤੇ ਬੰਦ ਹੋਣ ਦਾ ਕੀ ਟਾਈਮ ਹੈ? ਇਹ ਨੋਰਮਲ ਟਾਈਮ ਹੋਏਗਾ ਇਹਦਾ, 9 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜਾ ਹੈਗਾ ਉਹ ਰਹੇਗਾ, ਪਰ ਇਸ ਤਰ੍ਹਾਂ ਦੀ ਕੋਈ ਸਖਤੀ ਨਹੀਂ ਹੈ। ਇਹ ਫੈਕਟਰੀ ਐਕਟ ਦੇ ਤਹਿਤ ਜਾਂ ਸ਼ੋਪ ਐਕਟ ਦੇ ਤਹਿਤ ਜਿਹੜਾ ਹੈਗਾ ਉਹ ਜਿਹੜੇ ਬੂਥ ਚਲਾਉਣ ਵਾਲੇ ਓਪਰੇਟਰਸ ਹਨ ਉਹ ਆਪਣੀ ਸੁਵਿਧਾ ਮੁਤਾਬਕ ਇਹਨਾਂ ਦਾ ਟਾਈਮ ਜਿਹੜਾ ਹੈਗਾ ਉਹ 8 ਵਜੇ ਤੱਕ ਵੀ ਜਿਹੜਾ ਲੋਕਲ ਜਾਂ ਜੋ ਸਟੇਟ ਦਾ ਸ਼ੋਪ ਐਕਟ ਹੈਗਾ ਉਹਦੇ ਤਹਿਤ ਜਿਹੜਾ ਟਾਈਮ ਨਿਰਧਾਰਿਤ ਕਰ ਸਕਦੇ। ਸਰ ਕਿਆ ਮਾਰਕਫੈਡ ਆਪਣੇ ਪ੍ਰੋਡਕਟ ਇਨ ਸਟੋਰਾਂ ਤੋਂ ਇਲਾਵਾ ਵੀ ਮਾਰਕੀਟ ਵਿੱਚ ਦਿੰਦੀ ਹੈ ਸਰ? ਹਾਂਜੀ, ਮਾਰਕਫੈਡ ਦੇ ਬ੍ਰਾਂਚ ਜਿਹੜੇ ਨੇ ਉਹ ਕੋਆਪਰੇਟਿਵ ਨੈਟਵਰਕ ਰਾਹੀਂ ਵੀ ਪਿੰਡਾਂ ਵਿੱਚ ਉਪਲਬਧ ਹਨ ਅਤੇ ਡੀਲਰਸ਼ਿਪ ਦੇ ਨੈਟਵਰਕ ਜਿਹੜਾ ਹੈਗਾ ਉਹ ਵੀ ਅਸੀਂ ਆਪਣਾ ਆਪਣਾ ਤੇ ਉਹਨਾਂ ਤੋਂ ਰੇਟ ਉਰੇ ਸਸਤਾ ਹੁੰਦਾ ਜਾਂ ਸਰ ਉਹੀ ਬਰਾਬਰ ਰੇਟ ਹੁੰਦਾ ਜੀ ਸਮਾਨ? ਰੇਟ ਜਿਹੜੇ ਇਹ ਬੂਥ ਹਨ ਇਹ ਤਕਰੀਬਨ ਕੋਈ ਡਾਇਰੈਕਟ ਹੈ ਤੇ ਮੀਡੀਏਟਰ ਵਿੱਚ ਨਹੀਂ ਹੈ ਤਾਂ ਇਹ ਇੱਥੇ ਰੇਟ ਜਿਹੜਾ ਹੈਗਾ ਉਹ ਕੰਪੀਟੀਟਿਵ ਹੋਏਗਾ। ਪ੍ਰਾਈਵੇਟ ਬੂਥ ਵਾਲੇ ਵੀ ਕੰਪੀਟੀਸ਼ਨ 'ਚ ਆਪਣਾ ਰੇਟ ਘਟਾ ਸਕਦੇ ਹਨ ਮਾਰਜਨ ਜਿਹੜਾ ਘੱਟ ਰੱਖ ਕੇ। ਸੋ ਇਹ ਬੂਥ ਜਿਹੜਾ ਹੈਗਾ ਇਹਦੇ 'ਤੇ ਇਨਵੈਸਟਮੈਂਟ ਜਿਹੜੀ ਹੈ ਉਹ ਮਾਰਕਫੈਡ ਨੇ ਕੀਤੀ ਹੈ ਔਰ ਓਪਰੇਟਰ ਜਿਹੜਾ ਹੈਗਾ ਉਹ ਇੰਡੀਪੈਂਡੈਂਟ ਹੈ, ਉਹ ਕੰਪੀਟੀਸ਼ਨ ਦੇ ਨਾਲ ਇਹਦੇ ਪ੍ਰੋਡਕਟ ਜਿਹੜੇ ਹਨ ਉਹ ਸਸਤੇ ਮਿਲਣਗੇ। ਸਰ ਜਿਹੜੇ ਮਾਰਕਫੈਡ ਦੇ ਜਿਹੜੇ ਬੂਥਾਂ 'ਚ ਸਸਤੇ ਮਿਲਣਗੇ ਉਹਦੇ ਨਾਲ ਮਾਰਕਫੈਡ ਨੂੰ ਮਾਰਕੀਟ 'ਚ ਕੋਈ ਫੈਕਟ ਨਹੀਂ ਪਏਗਾ ਸਰ?
मार्केट में कंपीटिशन का जमाना है, प्रोडक्ट्स में तकरीबन जो मार्जन होता है उत्थे भी प्रोडक्ट के रेट जो है वो कंपीटेटिव हो सकता है, फॉलो करके बाजार के भी ये रेट जो है वो कंपीटेटिव हो। इस चीज़ की कंपीटिशन का यह भी दसना चाहगा कि इस बुक के जिन्हें भी साढ़े बुक खोले जा रहे हैं ये वेरका के नाल सांझा एमओयू असी किया है, तो वेरका प्रोडक्ट्स जो है वो भी सारे इस बुक के जो है वो। इस मौके पर अश्विनी कुमार शर्मा, मेजर सिंह, संजीव कमल, हरिचंद फौजी, जतिंदर नाटी, मार्केट कमेटी के सुप्रीडेंट गुरदीप सिंह, कुलदीप सिंह, तरविंदर सिंह समेत शहर के कई गणमान्य लोग इस समारोह में मौजूद थे। राजपुरा से कैमरामैन ललित कुमार के साथ मीडिया पर्सन संदीप चौधरी, न्यूज 18। सब्सक्राइब करें न्यूज 18 चैनल को और बेल आइकन दबाना ना भूलें सबसे तेज सबसे पहले खबरें देखने के लिए। धन्यवाद।